ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਚਿੱਤਰ ਸਿੰਘ ਫਰੋਮ ਟੈਰਾਕੌਨ ਕੈਟਲ ਫੀਡ ਤੋਂ। ਅੱਜ ਅਸੀਂ ਗੱਲ ਕਰਾਂਗੇ ਸਾਡਾ ਜੋ ਪ੍ਰੋਡਕਟ ਮਿਲਕ ਪ੍ਰੋ ਮੈਕਸ 30 ਦੇ ਨਾਮ ਤੇ ਆਉਂਦਾ ਹੈਗਾ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਤਿਆਰ ਕੀਤਾ ਹੋਇਆ ਜੀ। ਟਾਈਪ 1 ਟੌਕਸਿਨ ਕੰਟਰੋਲ, ਜਿਸ ਦਾ ਕਿ ਪਸ਼ੂ ਨੂੰ ਬਹੁਤ ਹੀ ਵਧੀਆ ਸਿਹਤ ਦੇ ਵਿੱਚ ਫਾਇਦਾ ਹੁੰਦਾ। ਜਿੱਦਾਂ ਕਿ ਆਪਾਂ ਗੱਲ ਕਰੀਏ BCS, ਪਸ਼ੂ ਦਾ ਵਧੀਆ BCS ਮੇਨਟੇਨ ਰਹਿੰਦਾ ਜੀ, ਤੇ ਉਸ ਦੇ ਨਾਲ ਵੀ BCS ਮੇਨਟੇਨ ਉਹਦਾ ਰੀਪਰੋਡਕਟਿਵ ਦੇ ਵਿੱਚ ਆਪਾਂ ਨੂੰ ਬਹੁਤ ਹੀ ਹੈਲਪ ਮਿਲਦੀ ਹੈਗੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਇਹਦੇ ਪੈਰਾਮੀਟਰ ਦੀ, ਆਪਾਂ 25+ ਪ੍ਰੋਟੀਨ, 6+ ਫੈਟ ਤੇ 1.7 NEL ਦੇ ਉੱਪਰ ਕੰਮ ਕਰਦੇ ਹਾਂ ਜੀ।